ਪੱਥਰ ਕਿਸੇ ਨੇ ਮਾਰਿਆ ਹੈ ਲਗਾਤਾਰ ਹੰਝੂ ਗੈਸ ਦੇ ਗੋਲੇ ਉਸ ਪਾਸੇ ਸਵੇਰ ਕੇ ਜਰ ਰਹੇ ਹਾਂ ਇਹ ਵੀ ਕਹਿੰਦੇ ਸਵੇਰ ਕੇ ਸਵੇਰ ਕੇ ਸਵੇਰ ਕੇ ਆਹ ਦੇਖੋ ਜੀ ਆਹ ਮੈਂ ਦਿਖਾਉਂਗਾ ਤਸਵੀਰਾਂ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪੁਲਿਸ ਅਤੇ ਕਿਸਾਨ ਆਮੋ ਸਾਹਮਣੇ ਜਿਹੜੀ ਗੰਦੀ ਸਰਕਾਰ ਹੈ ਬਈ ਬੜੀ ਗੰਦੀ ਮੋਦੀ ਦੀ ਸਰਕਾਰ ਇੱਕ ਹੋਰ ਹੰਝੂ ਗੈਸ ਦਾ ਗੋਲਾ ਇੱਕ ਹੋਰ ਹੰਝੂ ਗੈਸ ਦਾ ਗੋਲਾ ਜਿਹੜਾ ਹੋਇਆ ਜਿਹਨੂੰ ਮੈਂ ਕਹੂੰਗਾ ਥੋੜਾ ਜਿਹਾ ਧਿਆਨ ਨਾਲ ਇਸ ਪਾਸੇ ਹੰਝੂ ਗੈਸ ਦਾ ਜਿਹੜਾ ਗੋਲਾ ਹੈ ਔਰ ਇਸੋ ਦੇ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲਣ ਦੀ ਕੋਸ਼ਿਸ਼ ਦੇ ਵਿੱਚ ਕਿਸਾਨ ਜਿਹੜੇ ਲੱਗੇ ਨੇ ਲੇਕਿਨ ਇਸ ਵੇਲੇ ਸਿੱਧੇ ਤੌਰ ਤੇ ਜਿਹੜਾ ਵੈ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਔਰ ਹੁਣ ਇੱਥੋਂ ਕਿਸਾਨ ਜਿਹੜੇ ਨੇ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀਗੇ ਲੇਕਿਨ ਇਹ ਕਿਸ ਤਰੀਕੇ ਨਾਲ ਦੇਖਦੇ ਹੋ ਇੱਥੋਂ ਧੱਕਾ ਕਰ ਰਹੇ ਬਾਈ ਧੱਕਾ ਬਹੁਤ ਧੱਕਾ ਬਹੁਤ ਜ਼ਿਆਦਾ ਧੱਕਾ ਕਰ ਰਹੇ ਬਹੁਤ ਜ਼ਿਆਦਾ ਧੱਕਾ ਕਰ ਰਹੇ ਕੋਈ ਨਹੀਂ ਇੱਕ ਦੋ ਦਿਨ ਚਾਰ ਦਿਨ ਪੰਜ ਦਿਨ ਕੋਈ ਨਹੀਂ ਬਾਈ ਮੋਰਚਾ ਜਿੱਤ ਕੇ ਜਾਵੇ ਇੱਥੇ ਹੰਝੂ ਗੈਸ ਦੇ ਗੋਲੇ ਜਿਹੜੇ ਦੁਬਾਰੇ ਦੇਖੋ ਦਰਅਸਲ ਗੱਲ ਇਹ ਹੈ ਜੀ ਹੁਣ ਤਾਂ ਇੱਕ ਅੰਤ ਆ ਗਿਆ ਅੰਤ ਦੀ ਲੜਾਈ ਆ ਗਈ ਕਹਿਣ ਦਾ ਭਾਵ ਹੈ ਵੀ ਜਿਵੇਂ ਹੁਣ ਅਸੀਂ ਮੈਂ ਪਹਿਲਾਂ ਵੀ ਗੱਲ ਵਿਚਾਰ ਕਰਕੇ ਹਟਿਆ ਵੀ ਅਸੀਂ ਆਪਣਾ ਸਾਡੇ ਇਹ ਲੱਗੇ ਹੋਏ ਨੇ ਸਾਡੀ ਫਸਲ ਔਰ ਨਸਲ 'ਤੇ ਹਮਲਾ ਕਰਨਾ ਇਹ ਅਸੀਂ ਹੁਣ ਨਹੀਂ ਦੇਣਾ ਹੈਗਾ ਦੂਜੀ ਗੱਲ ਇਹ ਹੈਗੀ ਵੀ ਮੈਂ ਤਾਂ ਇਹ ਵੀ ਬੇਨਤੀ ਕਰਨਾ ਵੀ ਜਿਹੜੇ ਸਾਡੇ ਪੰਥਕ ਆਗੂ ਨੇ ਪੰਥਕ ਆਗੂ ਜਿਹੜੇ ਆਹ ਕਈਆਂ ਥਾਵਾਂ 'ਤੇ ਬੈਠ ਕੇ ਬੜੀ ਸਿੱਧੀ ਪੰਜਾਬ ਦੇ ਵਿੱਚ ਮਿੰਡੀ 'ਚ ਧਰਨਾ ਮਾਰ ਕੇ ਬਹਿ ਜਾਂਦੇ ਅੱਜ ਕਿਸਾਨਾਂ ਦੇ ਹੱਕ 'ਚ ਕਿਉਂ ਨਹੀਂ ਕੋਸ਼ਿਸ਼ ਲਗਾਤਾਰ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ ਔਰ ਨੈਸ਼ਨਲ ਹਾਈਵੇ ਛੱਡ ਕੇ ਹੁਣ ਘੱਗਰ ਦੇ ਜ਼ਰੀਏ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਬੈਰੀਕੇਡ ਤੋਂ ਬਾਅਦ ਹੁਣ ਹੰਝੂ ਗੈਸ ਦੇ ਜਦੋਂ ਗੋਲੇ ਛੱਡੇ ਗਏ ਤਾਂ ਉਸ ਵੇਲੇ ਇੱਕ ਵਾਰ ਫਿਰ ਪਿੱਛੇ ਹਟੇ ਨੇ ਕਿਸਾਨ ਤਸਵੀਰਾਂ ਸਿੱਧੇ ਤੌਰ 'ਤੇ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ ਹਰਿਆਣਾ ਪੁਲਿਸ ਅਤੇ ਕਿਸਾਨ ਜਿਹੜੇ ਆਮੋ ਸਾਹਮਣੇ ਨਜ਼ਰ ਆ ਰਹੇ ਨੇ ਆਵਾਜ਼ ਸਾਨੂੰ ਸੁਣਾਈ ਦੇ ਰਹੀ ਹੋਗੀ ਲਗਾਤਾਰ ਇਸ ਤਰੀਕੇ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ